in this workshop, more than 85 students they have participated, and they have learned to work in a team spirit, time management. They have planned the strategies to the personal issues of the Punjab, local issues also related to the environment. ਪਹਿਲੀ ਟਾਈਮ ਐਕਸਪੋਜ਼ਰ ਹੋਇਆ ਕੁਝ ਪੋਸਟ ਐਕਸਪਲੇਨ ਕੀਤਾ ਐਟ ਅ ਟਾਈਮ ਕੁਐਸਚਨਿੰਗ ਐਂਡ ਆਨਸਰਿੰਗ ਹਾਂ ਕਾਊਂਟਰ ਕੁਐਸਚਨ ਮਜ਼ਾ ਆਇਆ ਮਤਲਬ ਗੁੱਡ ਸੀਗਾ ਐਕਸਪੀਰੀਅੰਸ ਹੋਣਾ ਚਾਹੀਦਾ ਇੱਦਾਂ ਦਾ ਇੱਕ ਸਾਰਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਸਟੂਡੈਂਟਸ ਨੇ ਕਈ ਤਰ੍ਹਾਂ ਦੀਆਂ ਸਕਿੱਲਸ ਉਹਦੇ ਵਿੱਚ ਗੇਨ ਕੀਤੀਆਂ ਜਿਸ ਤਰ੍ਹਾਂ ਕਿ ਜੇ ਪੋਸਟਰ ਬਣਾਉਣਾ ਤਾਂ ਪੋਸਟਰ ਅਟਰੈਕਟਿਵ ਵੀ ਹੋਣਾ ਚਾਹੀਦਾ ਇਟ ਸ਼ੁੱਡ ਡਿਲੀਵਰ ਸਮ ਮੈਸੇਜ ਆਲਸੋ ਜੇ ਆਪਾਂ ਕੋਈ ਕੰਮ ਸੋਚਿਆ ਅਤੇ ਉਹ ਜਿਹੜਾ ਕੰਮ ਕਰਨਾ ਹੈ ਅਤੇ ਉਹਦੇ ਵਾਸਤੇ ਕੀ ਸਟਰੈਟਜੀ ਬਣਾਉਣੀ ਚਾਹੀਦੀ ਹੈ ਕਿਸ ਤਰ੍ਹਾਂ ਦੇ ਆਫਿਸ ਨੂੰ ਆਪਾਂ ਅਪਰੋਚ ਕਰਨਾ ਉਸ ਆਫਿਸ ਨੂੰ ਅਪਰੋਚ ਕਰਕੇ ਆਪਾਂ ਫੰਡਸ ਬਾਰੇ ਕਿੱਦਾਂ ਰਿਕੁਐਸਟ ਕਰਨੀ ਹੈ ਮੀਡੀਆ ਦੇ ਵਿੱਚ ਆਪਾਂ ਕਿੱਦਾਂ ਜਾਣਾ ਪਰਸਨਲ ਕੰਟੈਕਟਸ ਤੋਂ ਲੈ ਕੇ ਪ੍ਰੋਫੈਸ਼ਨਲ ਟੱਚ ਤੱਕ ਇਹਨਾਂ ਨੇ ਸਾਰੇ ਆਸਪੈਕਟਸ ਨੂੰ ਬਹੁਤ ਸੋਹਣੇ ਤਰੀਕੇ ਨਾਲ ਕਵਰ ਕੀਤਾ ਲੈਵਲ ਤੱਕ ਇਹ ਬਹੁਤ ਕੁਝ ਅਟੈਂਡ ਕੀਤਾ ਬਟ ਹਮੇਸ਼ਾ ਐਵੇਂ ਹੁੰਦਾ ਸੀ ਕਿ ਹਾਂ ਕੁਝ ਬੋਲਣਾ ਬਟ ਅੱਜ ਲੱਗ ਰਿਹਾ ਕਿ ਕੁਝ ਕਰਕੇ ਵੀ ਦਿਖਾਉਣਾ